बड़ी खुशी है कि मेरे गुरुदेव परम पिता कृपाल ने बड़ी दूर दूर हर मुल्क दे अंदर नाम दे छट्टे मारे और उस परमात्मा का संदेश घर घर दे अंदर पहुंचाया और उना दी दया सदका ही उना दी रहमत सदका ही मैं आप सब लोगों नूं मिल सकया है। नहीं तां तुहानूं पता ही है कि मैं तां छोटी जिंदगी तो ही उस परमात्मा दी तलाश विच जमीन दे अंदर बैठा सीगा। इतना ही सहारा सी कि परमात्मा है उसनूं मिलना चाहिदा है क्योंकि मेरे दिल अंदर बचपने तो ही किसी भी समाज की खातर या किसी महात्मा की खातर घिरना नहीं सी। मैं निंदिया दे विच शुरू तो विश्वास नहीं रखता सीगा। मैं हमेशा मिसाल दिना हुंदा है अगर 10 आदमी ये कह लग जान के हाथी नहीं ये गधा है, वो कहन दे नाल हाथी तो गधा नहीं बन सकता गा। इसे तरह अगर 20-30 आदमी ये कहन गधे नू के हाथी है वो गधा ही रहेगा। इसे तरह अगर कोई आदमी पार्टी बना के ये प्रचार करवाना शुरू कर दे वे ये महात्मा है वो महात्मा नहीं बनता, या 10 आदमी किसी नूं निंदण लग जान कि ये महात्मा नहीं गा वो चोर डाकू नहीं बनता गा। गुरु नानक देव जी महाराज कहिंदे आ जो पावे भांडे विच वस सा निकले क्या कोई करे विचारा। जो परमात्मा ने ये शरीर भांडे अंदर वस्तु पाती है वो जरूर बाहर निकलेगी। इंसान ओहो जी हरकत जरूर करेगा जेड़ी के परमात्मा ने उस दे अंदर पैदा कर दिती है। संत मत कोई नवी मत नहीं, ये उदो दी है जब तक परमात्मा बनया है या ये आत्मा उस परमात्मा तो विछड़ के ये संसार मंडल दे उत्ते आईया हैं। हमेशा वो परमात्मा अपने प्यारियां नूं ये संसार से भेजदा रहा। संतां दे जरिए वो अपना संदेश इस मंडल से दिंदा रहा। संत महात्मा ना तो कदे किसी समाज की निंदा करते है ना आलोचना करते है, हर समाज वास्ते वो प्यार लेके आते है मुहब्बत लेके आते है। सारा विश्व ही उन्हों का अपना घर हुंदा है। सच्चाई तो यह है कि जब तक असी महात्मा के पास नहीं जाते गे सानू ए नहीं पता लगता कि असी हैं की। असी तो छोटे छोटे दायरे बना के इन्हां विच कैद होए बैठे हैं। इन्हां दा डिजाइनर बनाउण वाला कौन है? महाराज सावण सिंह कहिंदे हुंदे सीगे कि मन दे कहे असी कौम बनाउणे हैं, मन दे कहे मजहब बनाउणे हैं, मन दे कहे ही असी रिश्ते नाते कबूल करदे हैं। और आखिर जिस तरह प्रेम दे वस होके कीड़ा जो रेशम पैदा करता है अपने विचों ओह फंदा कढ़दा है और आखिर उसे विच ही कैद हो जाता है। कैद होके उस नूं अग दे उपर ओह रेशम पैदा करन वाले रख दिंदे है उस पीपे नूं और विच ही भस्म हो जाता है। गुरु नानक देव जी महाराज कहिंदे है बिन हर भजन सभी दुख पावत ज्यों प्रेम वधाए सूत के हटुआ। बगैर भजन तो ये उस रेशम दे कीड़े दी तरह ही कष्ट पाउंदा है। जदों असी समाजां मजबां दे अंदर इतने कैद हो जाने हैं जिस तरह वो दुख पाउंदा है कीड़ा, इसे तरह असी भी उन्हां दे विचों शांति ढूंढण दी खातर वड़दे हैं। लेकिन शांति किसे समाज दे अंदर या कोई खास पहरावा बदलण दे नाल सानूं नहीं मिलदीगी। गुरु अर्जन देव जी महाराज ने कहा है कोई नीला पहने कोई सफेद पहने शांति तो उन्हां नूं ही है कि जेडे भरावो अंदर जाके उस परमात्मा नूं मिल जाणगे। सो संत महात्मा किसे खास कौम या समाज वास्ते नहीं आउंदे गे। तुसी गुरु नानक दी हिस्ट्री पढ़ के देख लो कि ओह मक्के नहीं गए सन, कि ओह हिंदुआं दे तीर्थां दे उत्ते नहीं गए सन, कि उन्हां ने हिंदुआं नूं नाम नहीं दिता या मुसलमानां नूं नाम नहीं दिता गा।
ਉਹ ਸਾਰਿਆਂ ਵਾਸਤੇ ਸਾਂਝੇ ਆਉਂਦੇ ਹੈ। ਸੰਤ ਮਹਾਤਮਾ ਪਰਮਾਤਮਾ ਦੇ ਬੰਦੇ ਹੁੰਦੇ ਹੈ, ਉਹ ਹਰ ਜਨ ਹੁੰਦੇ ਹੈ। ਸਾਨੂੰ ਜੀਵਾਂ ਨੂੰ ਤਾਂ ਇਹ ਨੀ ਪਤਾ ਕਿ ਮੂੰਹ ਦੇ ਵਿੱਚ ਬੁਰਕੀ ਪਾਉਂਦੇ ਹੈ, ਉਹ ਸੰਘ ਤੋਂ ਥੱਲੇ ਕਿੱਥੇ ਚਲੀ ਜਾਂਦੀ ਹੈ। ਸਾਨੂੰ ਪਿਛਲੇ ਜਨਮਾਂ ਦਾ ਜਾਂ ਪਰਮਾਤਮਾ ਦੇ ਮੁਤਲਕ ਕੀ ਗਿਆਨ ਹੋ ਸਕਦਾ ਹੈ ਜਿਨ੍ਹਾਂ ਨੂੰ ਇਤਨਾ ਹੀ ਗਿਆਨ ਨੀ ਗਾ। ਮਹਾਤਮਾ ਸਾਨੂੰ ਉਸ ਗੁੱਥੀ ਨੂੰ ਸੁਲਝਾਉਣ ਵਾਸਤੇ ਆਉਂਦੇ ਹੈ। ਉਹ ਸਾਨੂੰ ਇਹ ਦੱਸਦੇ ਹੈ ਕਿ ਤੁਸੀਂ ਆਪਣੇ ਘਰਾਂ ਅੰਦਰ ਗ੍ਰਿਹਸਥ ਦੀਆਂ ਜੋ ਜ਼ਿੰਮੇਵਾਰੀਆਂ ਤੁਹਾਨੂੰ ਸੌਂਪੀਆਂ ਹੈ ਇਹਨਾਂ ਨੂੰ ਪੂਰੀਆਂ ਕਰਦੇ ਹੋਏ ਤੁਸੀਂ ਪਰਮਾਤਮਾ ਨੂੰ ਬੜੇ ਆਸਾਨੀ ਨਾਲ ਮਿਲ ਸਕਦੇ ਹੋ। ਸਿਰਫ 2-3 ਘੰਟੇ ਹੀ ਤੁਹਾਨੂੰ ਉਸ ਪਾਸੇ ਲਾਉਣੇ ਪੈਣਗੇ। ਸਭ ਤੋਂ ਪਹਿਲਾਂ ਬਾਹਰੋਂ ਖਿਆਲ ਨੂੰ ਹਟਾ ਕੇ ਅੰਦਰਲੇ ਪਾਸੇ ਲਾਉਣਾ ਪਏਗਾ। ਕਿਆ ਜਿਵੇਂ ਜਿਵੇਂ ਇਨਸਾਨ ਨੇ ਕੌਮਾਂ ਮਜ਼ਹਬਾਂ ਦੀ ਸ਼ਰਨ ਲਈ ਹੈ, ਇਹ ਉਵੇਂ ਉਵੇਂ ਪਰਮਾਤਮਾ ਤੋਂ ਦੂਰ ਹੁੰਦਾ ਗਿਆ ਹੈ। ਜਿਵੇਂ ਇਨਸਾਨ ਪਹਾੜ ਦੇ ਨੇੜੇ ਜਾਂਦਾ ਹੈ ਇਹਨੂੰ ਸਰਦੀ ਜ਼ਿਆਦੇ ਲੱਗਦੀ ਹੈ, ਠੰਡ ਪ੍ਰਤੀਤ ਹੋਣ ਲੱਗ ਜਾਂਦੀ ਹੈ। ਇਸੇ ਤਰ੍ਹਾਂ ਜਦੋਂ ਅਸੀਂ ਬਾਹਰੋਂ ਨਫ਼ਰਤ ਨੂੰ ਆਪਦੇ ਦਿਲ ਦੇ ਵਿੱਚੋਂ ਕੱਢ ਦਿੰਦੇ ਹੈ, ਸਭ ਦੇ ਅੰਦਰ ਪਰਮਾਤਮਾ ਨੂੰ ਦੇਖਦੇ ਹੈ, ਕਿਉਂਕਿ ਪਰਮਾਤਮਾ ਨੇ ਸਾਰੀ ਦੁਨੀਆਂ ਬਣਾ ਕੇ ਉਹ ਸਭ ਦੇ ਅੰਦਰ ਬੈਠ ਗਿਆ ਹੈ। ਇਸ ਤਰ੍ਹਾਂ ਦੁੱਧ ਦੇ ਅੰਦਰ ਘੀਵ ਹੈ, ਮਹਿੰਦੀ ਦੇ ਪੱਤਰਾਂ ਦੇ ਅੰਦਰ ਰੰਗ ਹੈ। ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਬੜਾ ਸੋਹਣਾ ਸਾਡੇ ਅੱਗੇ ਇੱਕ ਨਕਸ਼ਾ ਬੰਨ ਕੇ ਦੱਸਿਆ ਹੈ। ਉਹ ਕਹਿੰਦੇ ਕਾਹੇ ਰੇ ਬਨ ਖੋਜਣ ਜਾਈ, ਸਰਬ ਨਿਵਾਸੀ ਸਦਾ ਅਲੇਪਾ, ਸੋਹੀ ਸੰਗ ਸਮਾਈ, ਉਹ ਮਤ ਜਿਉਂ ਵਾਸ ਵਸਤ ਹੈ, ਮੁਕਰਮੇ ਜੈਸੇ ਛਾਈ, ਤੈਸੇ ਹੀ ਹਰ ਵਸੇ ਨਿਰੰਤਰ, ਘੱਟ ਹੀ ਖੋਜੋ ਭਾਈ, ਬਾਹਰ ਭੀਤਰ ਏਕੋ ਜਨ, ਇਹ ਗੁਰ ਗਿਆਨ ਬਤਾਈ, ਜਨ ਨਾਨਕ ਬਿਨ ਆਪਾ ਜੀ ਨੇ ਮਿਟੇ ਨਾ ਭਰਮ ਕੀ ਕਾਈ। ਉਹ ਕਹਿੰਦੇ ਹੈ ਕਿ ਤੁਸੀਂ ਕਿਉਂ ਮਾਰੇ ਮਾਰੇ ਫਿਰਦੇ ਹੋ, ਪਰਮਾਤਮਾ ਤੁਹਾਡੇ ਅੰਦਰ ਹੈ। ਇਸ ਤਰ੍ਹਾਂ ਹੈ ਜਿਸ ਤਰ੍ਹਾਂ ਫੁੱਲ ਦੇ ਅੰਦਰ ਖੁਸ਼ਬੋ ਹੈ, ਸੀਸੇ ਦੇ ਅੰਦਰ ਹੀ ਰੁਸ਼ਨਾਈ ਹੈ, ਇਸ ਤਰ੍ਹਾਂ ਪਰਮਾਤਮਾ ਤੁਹਾਡੇ ਅੰਦਰ ਹੈ। ਘੱਟ ਹੀ ਖੋਜੋ ਭਾਈ, ਤਾਂ ਕਿ ਤੁਸੀਂ ਇਹ ਸਰੀਰ ਦੇ ਅੰਦਰ ਵੜ ਕੇ ਖੋਜੋ। ਜਦ ਤੱਕ ਸਾਨੂੰ ਇਹ ਨਾ ਪਤਾ ਲੱਗੇ ਕਿ ਸਰੀਰ ਦੇ ਅੰਦਰ ਅਸੀਂ ਕਿਸ ਤਰ੍ਹਾਂ ਜਾਣਾ ਹੈ, ਉਹ ਪਰਮਾਤਮਾ ਸਰੀਰ ਦੇ ਕਿਸ ਹਿੱਸੇ ਵਿੱਚ ਰਹਿੰਦਾ ਹੈ, ਮੈਂ ਪਹਿਲਾਂ ਦੱਸਿਆ ਸੀ ਕਿ ਜਿਨ੍ਹਾਂ ਨੂੰ ਇਹ ਨੀ ਪਤਾ ਕਿ ਮੂੰਹ ਦੇ ਵਿੱਚ ਬੁਰਕੀ ਪਾਈ ਹੈ, ਕਿਸ ਸਾਈਡ ਦੇ ਵਿੱਚ ਚਲੀ ਗਈ ਹੈ, ਸੋ ਉਹਨਾਂ ਨੂੰ ਕੀ ਗਿਆਨ ਹੋ ਸਕਦਾ ਹੈ ਕਿ ਪਰਮਾਤਮਾ ਸਰੀਰ ਦੇ ਕਿਸ ਅੰਗ ਵਿੱਚ ਹੈ, ਕਿਸ ਹਿੱਸੇ ਵਿੱਚ ਰਹਿੰਦਾ ਹੈ, ਸਰੀਰ ਦੇ ਅੰਦਰ ਦਾਖਲ ਹੋਣਾ ਹੈ ਤਾਂ ਕਿਸ ਤਰ੍ਹਾਂ ਹੋਣਾ ਹੈ। ਸੰਤਾਂ ਮਹਾਤਮਾ ਨੂੰ ਪੂਰਾ ਨੌਲੇਜ ਹੁੰਦਾ ਹੈ ਕਿ ਕਿਸ ਤਰ੍ਹਾਂ ਅਸੀਂ ਸਰੀਰ ਦੇ ਅੰਦਰ ਦਾਖਲ ਹੋਣਾ ਹੈ। ਉਹਨਾਂ ਨੂੰ ਇਹ ਵੀ ਗਿਆਨ ਹੁੰਦਾ ਹੈ ਕਿ ਬਾਹਰਲੇ ਪਰਮਾਤਮਾ ਨੂੰ ਪਾਉਣ ਵਾਸਤੇ ਪਹਿਰਾਵੇ ਦਾ ਸਾਡੀ ਆਤਮਾ ਤੇ ਜਾਂ ਪਰਮਾਤਮਾ ਦੇ ਨਾਲ ਕੋਈ ਵੀ ਸੰਬੰਧ ਨਹੀਂ ਗਾ। ਜਦ ਗੁਰੂ ਨਾਨਕ ਦੇਵ ਜੀ ਮਹਾਰਾਜ ਸਿੱਧਾਂ ਦੇ ਪਾਸ ਗਏ, ਕਿਉਂਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਹਰ ਜਗ੍ਹਾ ਪਹੁੰਚ ਕੇ ਇਹ ਦੱਸਿਆ ਕਿ ਪਰਮਾਤਮਾ ਬਗੈਰ ਸੁਰਤ ਸ਼ਬਦ ਦੇ ਅਭਿਆਸ ਤੋਂ ਤੁਹਾਨੂੰ ਮਿਲ ਨਹੀਂ ਸਕਦਾ ਗਾ, ਉਹ ਤੁਹਾਡੇ ਜਿਸਮ ਦੇ ਅੰਦਰ ਹੈ, ਤੁਹਾਡੇ ਪਿਆਰ ਦਾ ਭੁੱਖਾ ਹੈ, ਤੁਹਾਡੇ ਮਿਲਣ ਦੀ ਹਮੇਸ਼ਾ ਕੋਈ ਇੰਤਜ਼ਾਰ ਦੇ ਵਿੱਚ ਹੈ। ਲੇਕਿਨ ਸਿੱਧਾਂ ਦੇ ਦਿਮਾਗ ਵਿੱਚ ਇਹ ਸੀ ਕਿ ਜਦ ਤੱਕ ਅਸੀਂ ਖਾਸ ਕਿਸਮ ਦੇ ਕੱਪੜੇ ਨਹੀਂ ਪਾਉਂਦੇ ਗਏ, ਘਰ ਬਾਰ ਛੱਡਦੇ ਨਹੀਂ ਗਏ, ਉਹਨਾਂ ਚਿਕਰ ਅਸੀਂ ਕਿਸ ਤਰ੍ਹਾਂ ਪਰਮਾਤਮਾ ਨੂੰ ਮਿਲ ਸਕਦੇ ਹੈ। ਗੁਰੂ ਨਾਨਕ ਦੇਵ ਜੀ ਨੇ ਉਹਨਾਂ ਨੂੰ ਇੱਕ ਤੁਕ ਦੇ ਨਾਲ ਬੜੇ ਪਿਆਰ ਨਾਲ ਸਮਝਾਇਆ, ਕਹਿਣ ਲੱਗੇ ਕਿ ਦੇਖੋ ਬਈ, ਬਾਹਰਲੀ ਜਿਤਨੀ ਵੀ ਭਗੂਤੀ ਹੈ, ਕੱਪੜੇ ਹੈ, ਉਹਨਾਂ ਦਾ ਸਾਡੀ ਆਤਮਾ ਦੇ ਨਾਲ ਕੋਈ ਵੀ ਸੰਬੰਧ ਨਹੀਂ ਗਾ। ਆਪ ਕਹਿਣ ਲੱਗੇ, ਸਤਿਗੁਰ ਪੂਰਾ ਭੇਟਿਆ ਪੂਰੀ ਹੋਵੇ ਜੁਗਤ। ਜਦ ਪੂਰਾ ਗੁਰੂ ਪੂਰਾ ਮਹਾਤਮਾ ਮਿਲ ਜਾਂਦਾ ਹੈ, ਕਿਆ ਉਹ ਪੂਰਾ ਨਾਮਦਾਨ ਦੇ ਦਿੰਦਾ ਹੈ, ਪੂਰੀ ਯੁਕਤੀ ਦੱਸ ਦਿੰਦਾ ਹੈ ਕਿ ਕਿਸ ਤਰ੍ਹਾਂ ਅੰਦਰ ਜਾਣਾ ਹੈ, ਕਿਸ ਤਰ੍ਹਾਂ ਮੈਂ ਤੇਰੀ ਅੰਦਰ ਅਗਵਾਈ ਕਰੂੰਗਾ, ਅਗਰ ਜੇ ਤੂੰ ਮੇਰੇ ਕਹੇ ਮੁਤਾਬਕ ਚੱਲੇਗਾ। ਇਸ ਵਾਸਤੇ ਆਪ ਕਹਿੰਦੇ, ਹੱਸਦਿਆਂ ਖਲੇਂਦਿਆਂ ਪਹਿਨਦਿਆਂ ਵਿੱਚ ਹੋਵੇ ਮੁਕਤ। ਸੋ ਇਸ ਵਾਸਤੇ ਆਪ ਪਿਆਰ ਦੇ ਨਾਲ ਕਹਿੰਦੇ ਹੈ, ਤੁਲਸੀ ਸਾਹਿਬ ਵੀ ਕਹਿੰਦੇ ਹੈ ਕਿ ਜੋਗੀ ਜੰਗਮ ਸਰੇਬੜਾ, ਚਾਹੇ ਜੋਗੀ ਹੈ, ਜੰਗਮ ਹੈ, ਸਰੇਬੜਾ ਹੈ, ਕੋਈ ਵੀ ਹੈ, ਕਹਿਣ ਲੱਗੇ ਬਗੈਰ ਪ੍ਰੇਮ ਤੋਂ ਉਸ ਦੁਰਲੱਭ ਨਗਰੀ ਸਤਿਗੁਰੂ ਜਿੱਥੋਂ ਆਉਂਦਾ ਹੈ ਉੱਥੇ ਕੋਈ ਪਹੁੰਚ ਨਹੀਂ ਸਕਦਾ ਗਾ, ਕਿਉਂਕਿ ਮਹਾਤਮਾ ਇਸ ਸੰਸਾਰ ਦੇ ਉੱਤੇ ਨਾ ਤਾਂ ਕੋਈ ਪਹਿਲੀ ਕੌਮ ਬਣੀ ਕਿਸੇ ਦੀ ਤੋੜਨ ਵਾਸਤੇ ਆਉਂਦੇ ਹੈ, ਨਾ ਉਹ ਨਵੀਂ ਕੋਈ ਖੜੀ ਕਰਨ ਵਾਸਤੇ ਆਉਂਦੇ ਹੈ। ਮਹਾਤਮਾ ਤਾਂ ਕਹਿੰਦੇ ਹੈ ਕਿ ਜਿਸ ਕੌਮ ਵਿੱਚ ਤੁਸੀਂ ਪੈਦਾ ਹੋਏ ਹੋ ਤੁਸੀਂ ਉਸੇ ਵਿੱਚ ਰਹੋ, ਜੋ ਬੋਲੇ ਬੋਲਦੇ ਹੋ ਤੁਸੀਂ ਉਹੋ ਹੀ ਬੋਲੋ, ਬੋਲੇ ਬਦਲਣ ਦੀ ਵੀ ਲੋੜ ਨਹੀਂ ਗੀ, ਜੋ ਵੀ ਰਾਮ ਰਾਮ ਸਤਿ ਸ੍ਰੀ ਅਕਾਲ ਬੋਲਦੇ ਹੈ ਬੋਲੋ, ਲੇਕਿਨ ਜੋ ਅਸੀਂ ਤੁਹਾਨੂੰ ਸਾਧਨ ਤਰੀਕਾ ਦੱਸਦੇ ਹੈ
ਤੁਸੀਂ ਉਸ ਦੇ ਉੱਤੇ ਚੱਲੋ, ਅਸੀਂ ਇਸ ਤਰ੍ਹਾਂ ਕਰਨਾ ਕਾਮਯਾਬ ਹੋਏ ਹਾਂ, ਤੁਸੀਂ ਵੀ ਹੋ ਸਕਦੇ ਹੋ। ਸੋ ਇਸ ਵਾਰ ਲੇਕਿਨ ਸਾਡੇ ਕੀ ਹਾਲਤ ਹੈ ਕਿ ਅਸੀਂ ਮਹਾਰਾਜ ਸਾਵਣ ਸਿੰਘ ਕਹਿੰਦੇ ਹੁੰਦੇ ਸੀ ਉਹ ਜੱਟ ਦੀ ਤਰ੍ਹਾਂ ਹੈ, ਜਿਵੇਂ ਜੱਟ ਸੌਦਾ ਲੈਣ ਬਾਜ਼ਾਰ ਵਿੱਚ ਗਿਆ, ਮਹਾਜਨ ਤੋਂ ਸੌਦਾ ਤਾਂ ਉਸਨੇ ਲੈ ਲਿਆ, ਲੈ ਕੇ ਸੌਦਾ ਪੈਸੇ ਲੈਣੇ ਦੇਣੇ ਭੁੱਲ ਗਿਆ, ਮਹਾਜਨ ਵੀ ਭੁੱਲ ਗਿਆ ਲੈਣੇ, ਉਹ ਗਾਲੀਆਂ ਨਿਕਾਲਦਾ ਜਾਂਦਾ ਹੈ, ਪਤਾ ਨੀ ਇਸਨੇ ਕਿੰਨਾ ਕੁ ਖੱਟਿਆ ਹੋਏਗਾ ਜਿਹੜਾ ਮੈਨੂੰ ਸੌਦਾ ਦੇ ਦਿੱਤਾ ਹੈ। ਇਹੀ ਹਾਲਤ ਸਾਡੀ ਹੈ, ਮਹਾਤਮਾ ਸਾਡੇ ਤੇ ਤਰਸ ਖਾ ਕੇ ਉਸ ਪਰਮਾਤਮਾ ਨੇ ਭੇਜੇ ਹੁੰਦੇ ਹੈ ਕਿ ਤੁਸੀਂ ਜਾਓ ਜੀਵਾਂ ਨੂੰ ਸਮਝਾਓ ਕਿ ਉਹ ਪਰਮਾਤਮਾ ਬਾਹਰ ਨੀ ਕਿਤੇ, ਉਹ ਤੁਹਾਡੇ ਸਰੀਰ ਦੇ ਅੰਦਰ ਹੈ, ਦੇਹ ਔਰ ਵਜੂਦ ਦੇ ਅੰਦਰ ਹੈ। ਸੋ ਇਸ ਵਾਸਤੇ ਉਹ ਮੈਨੂੰ ਅੰਦਰੋਂ ਹੀ ਮਿਲ ਸਕਦੇ ਹੈ। ਹਰ ਇੱਕ ਮਹਾਤਮਾ ਨੇ ਸਾਡੇ ਦੇਹ ਨੂੰ ਸੱਚੀ ਮਸਜਿਦ ਜਾਂ ਸੱਚਾ ਹਰ ਮੰਦਿਰ ਕਰਕੇ ਬਿਆਨ ਕੀਤਾ ਹੈ। ਹਿੰਦੂ ਮਹਾਤਮਾ ਜਿਤਨੇ ਵੀ ਹਨ ਸਭ ਨੇ ਆਪਣੇ ਧਰਮ ਗ੍ਰੰਥਾਂ ਦੇ ਅੰਦਰ ਸਾਡੀ ਦੇਹ ਨੂੰ ਨਰ ਨਰੈਣੀ ਕਰਕੇ ਬਿਆਨ ਕੀਤਾ ਹੈ। ਕਿਆ ਜੀਵ ਔਰ ਨਾਰਾਇਣ ਦੋਨੇ ਇਸ ਜਿਸਮ ਦੇ ਅੰਦਰ ਰਹਿੰਦੇ ਹੈ, ਅੰਦਰੋਂ ਹੀ ਆਤਮਾ ਸਾਡੇ ਨਾਰਾਇਣ ਹੋਣ ਦਾ ਫਕਰ ਹਾਸਲ ਕਰ ਸਕਦੀ ਹੈ। ਗੁਰੂ ਅਮਰਦੇਵ ਜੀ ਮਹਾਰਾਜ ਨੇ ਸਾਡੇ ਦੇਹ ਨੂੰ ਸੱਚਾ ਮੰਦਿਰ ਹਰ ਮੰਦਿਰ ਕਹਿ ਕੇ ਦੱਸਿਆ ਹੈ ਕਿ ਇਸ ਦੇਹ ਦੇ ਅੰਦਰ ਉਹ ਪਰਮਾਤਮਾ ਬੈਠਾ ਹੈ। ਆਪ ਕਹਿੰਦੇ ਹੈ ਹਰ ਮੰਦਿਰ ਇਹੋ ਸਰੀਰ ਹੈ, ਗਿਆਨ ਰਤਨ ਪ੍ਰਗਟ ਹੋਏ। ਆਪ ਕਹਿਣ ਲੱਗੇ ਜਦ ਵੀ ਪਰਮਾਤਮਾ ਦੇ ਮਿਲਣ ਦਾ ਤੈਨੂੰ ਨੌਲੇਜ ਹੋਏਗਾ, ਗਿਆਨ ਹੋਏਗਾ, ਅੰਦਰ ਜਾ ਕੇ ਹੋ ਸਕਦਾ ਹੈ। ਲੇਕਿਨ ਅਸੀਂ ਕੀ ਕਰਦੇ ਹੈ, ਜੋ ਮਹਾਤਮਾ ਸਾਨੂੰ ਤਾਲੀਮ ਦਿੰਦੇ ਹੈ ਉਹਦੇ ਉੱਤੇ ਅਸੀਂ ਚੱਲਦੇ ਨੀ, ਜੋ ਸਾਡਾ ਮਨ ਕਹਿੰਦਾ ਹੈ ਅਸੀਂ ਉਸ ਦੇ ਮਗਰ ਚੱਲਦੇ ਹੈ। ਕਬੀਰ ਸਾਹਿਬ ਕਹਿੰਦੇ ਹੈ ਮਨ ਮਰੀਦ ਸੰਸਾਰ ਹੈ, ਗੁਰੂ ਮਰੀਦ ਕੋਈ ਸਾਧ, ਜਿਨ ਐਸਾ ਘਰ ਬੂਝਿਆ ਤਾਂ ਕਾ ਮਤਾ ਆਗਾਦ। ਮਰੀਦ ਨਾਮ ਮੁਰਦੇ ਦਾ ਹੈ, ਮੁਰਦੇ ਨੂੰ ਨਵਾਉਣ ਵਾਲਾ, ਸਿੱਧਾ ਕਰਕੇ ਨਵਾਏ, ਪੁੱਠਾ ਕਰ ਲਵੇ, ਦਹੀਂ ਸਿੱਟੇ ਉੱਪਰ ਜਾਂ ਖਾਕ ਡਾਲੇ, ਮੁਰਦਾ ਕੁਛ ਵੀ ਉਜਰ ਨਹੀਂ ਕਰ ਸਕਦਾ ਗਾ। ਇਹੀ ਹਾਲਤ ਸਾਡੀ ਹੈ, ਮਨ ਕਿਸੇ ਨਾਲ ਲੜਾਵੇ, ਕਿਸੇ ਨਾਲ ਨਫ਼ਰਤ ਕਰਾਵੇ, ਜਿੱਥੇ ਮਰਜ਼ੀ ਮਨ ਸਾਨੂੰ ਪਹੁੰਚਾ ਦੇਵੇ, ਅਸੀਂ ਮਨ ਦਾ ਹੁਕਮ ਨਹੀਂ ਮੋੜਦੇਗੇ। ਸੋ ਮਹਾਤਮਾ ਸਾਨੂੰ ਕਹਿੰਦੇ ਹੈ ਕਿ ਤੁਹਾਡਾ ਦੁਨੀਆਂ ਚ ਕੋਈ ਦੁਸ਼ਮਣ ਨਹੀਂ ਗਾ, ਅਗਰ ਦੁਸ਼ਮਣ ਹੈ ਉਹ ਮਨ ਹੈ ਜਿਹੜਾ ਤੁਹਾਡੇ ਅੰਦਰ ਬੈਠਾ ਹੈ। ਗੁਰੂ ਅਮਰਦੇਵ ਜੀ ਮਹਾਰਾਜ ਕਹਿੰਦੇ ਹੈ ਮਨ ਹੀ ਨਾਲ ਝਗੜਾ, ਮਨ ਹੀ ਨਾਲ ਸੱਤ। ਭਰਾਵਾ ਅਗਰ ਝਗੜਾ ਕਰਨਾ ਹੈ, ਸੱਤ ਕਰਨਾ ਹੈ, ਤੂੰ ਆਪਦੇ ਮਨ ਦੇ ਨਾਲ ਹੀ ਫੈਸਲਾ ਕਰ। ਸਾਡੇ ਔਰ ਪਰਮਾਤਮਾ ਦੇ ਦਰਮਿਆਨ ਅਗਰ ਕੋਈ ਰੁਕਾਵਟ ਹੈ, ਦੀਵਾਰ ਹੈ, ਉਹ ਸਾਡੇ ਮਨ ਦੀ ਹੈ। ਸੋ ਮਹਾਤਮਾ ਤਾਂ ਇਹ ਗੁੱਥੀ ਨੂੰ ਸੁਲਝਾਉਣ ਵਾਸਤੇ ਆਉਂਦੇ ਹੈ। ਉਹ ਕਹਿੰਦੇ ਹੈ ਇਹ ਕਹਿਣ ਸੁਣਨ ਦੀ ਗੱਲ ਨਹੀਂ, ਤੁਸੀਂ ਆਪ ਦੀਆਂ ਅੱਖਾਂ ਦੇ ਨਾਲ ਦੇਖੋ ਕਿ ਅਸੀਂ ਪਹਿਲੀ ਜ਼ਿੰਦਗੀ ਦੇ ਵਿੱਚ ਕੀ ਕਰਮ ਕਰਦੇ ਸੈਂ, ਅਸੀਂ ਕਿੱਥੇ ਪੈਦਾ ਹੋਏ ਸੈਂ, ਕਿ ਪਰਮਾਤਮਾ ਨੇ ਸਾਨੂੰ ਕਿਤਨੇ ਜਾਮੇ ਅੱਜ ਤਾਈਂ ਭੁਗਤਾਏ ਹੈ, ਕਿੱਥੇ ਕਿੱਥੇ ਅਸੀਂ ਫਿਰ ਚੁੱਕੇ ਹੈ, ਕਿ ਅੱਗੇ ਅਸੀਂ ਕਿੱਥੇ ਜਾਵਾਂਗੇ। ਸੋ ਮਹਾਤਮਾ ਇਹ ਅੰਧ ਵਿਸ਼ਵਾਸ ਨਹੀਂ ਦਿੰਦੇਗੇ ਕਿ ਤੁਸੀਂ ਅਗਲੀ ਜ਼ਿੰਦਗੀ ਦਾ ਕੋਈ ਭਰੋਸਾ ਕਰੋ, ਅਤਵਾਰ ਕਰੋ ਕਿ ਅਸੀਂ ਅੱਗੇ ਜਾ ਕੇ ਆਹ ਕੁਛ ਬਣਾਂਗੇ। ਜਿਸ ਤਰ੍ਹਾਂ ਮਹਾਤਮਾ ਦੱਸਦੇ ਹੈ ਕਿ ਆਮ ਸਮਾਜਾਂ ਵਾਲੇ ਇਹ ਕਹਿੰਦੇ ਹੈ ਕਿ ਤੁਹਾਨੂੰ ਸਵਰਗ ਅਗਲੀ ਜ਼ਿੰਦਗੀ ਦੇ ਵਿੱਚ ਮਿਲੇਗਾ, ਐਸੇ ਸਵਰਗ ਨੂੰ ਤੁਸੀਂ ਕੀ ਕਰੋਗੇ, ਜ਼ਰਾ ਸੋਚ ਕੇ ਤਾਂ ਦੇਖੋ ਕਿ ਇੱਥੇ ਤਾਂ ਸਾਰੀ ਜ਼ਿੰਦਗੀ ਤੁਸੀਂ ਦੁਖੀ ਹੁੰਦੇ ਰਹੇ ਔਰ ਕਸ਼ਟ ਸਹਾਰਦੇ ਰਹੇ, ਅੱਗੇ ਦਾ ਪਤਾ ਨਹੀਂ ਗਾ ਮਰ ਕੇ ਕਿੱਥੇ ਜਾਣਾ ਹੈ ਔਰ ਕਿੱਥੇ ਆਉਣਾ ਹੈ। ਇਸ ਵਾਸਤੇ ਮਹਾਤਮਾ ਕਹਿੰਦੇ ਆ ਕਿ ਇਸ ਮਸਲੇ ਨੂੰ ਤੁਸੀਂ ਆਪਣੇ ਜਿੰਦੇ ਜੀ ਹੱਲ ਕਰੋ, ਜਾਂ ਉਸ ਹੱਲ ਕਰਨ ਵਾਲੇ ਦੀ ਤੁਸੀਂ ਸ਼ਰਨ ਦੇ ਵਿੱਚ ਜਾਓ, ਕਿਸਨੇ ਮਸਲਾ ਹੱਲ ਕੀਤਾ ਹੋਵੇ। ਸੋ ਇਸ ਵਾਸਤੇ ਆਪ ਕਹਿੰਦੇ ਆ ਸਤਿਗੁਰ ਸ਼ਰਨ ਗਹੋ ਮੇਰੇ ਪਿਆਰੇ ਕਰਮ ਜੁਗਾਤ ਚੁਕਾਏ। ਆਪ ਕਹਿੰਦੇ ਅਗਰ ਜੇ ਤੁਸੀਂ ਕਰਮਾਂ ਦਾ ਹਿਸਾਬ ਖੁਸ਼ੀ ਖੁਸ਼ੀ ਵਿਭਾਗ ਕਰਨਾ ਹੈ, ਤੁਸੀਂ ਐਸੇ ਮਹਾਤਮਾ ਦੇ ਸ਼ਰਨਾਂ ਦੇ ਵਿੱਚ ਬੈਠੋ, ਚਰਨਾਂ ਵਿੱਚ ਬੈਠੋ, ਜਿਸਨੇ ਆਪਣੀ ਜ਼ਿੰਦਗੀ ਦੇ ਵਿੱਚ ਇਸ ਮਸਲੇ ਨੂੰ ਹੱਲ ਕੀਤਾ ਹੋਵੇ। ਸੋ ਐਸੇ ਮਹਾਤਮਾ ਜਦ ਸੰਸਾਰ ਦੇ ਉੱਤੇ ਆਉਂਦੇ ਹੈ, ਨਾ ਤਾਂ ਉਹ ਕੋਈ ਸਮਾਜ ਦਾ ਪ੍ਰਚਾਰ ਕਰਦੇ ਹੈ, ਨਾ ਉਹ ਕਿਸੇ ਕੌਮ ਦੇ ਖਿਲਾਫ਼ ਬੋਲਦੇ ਹੈ, ਸਾਰਾ ਵਿਸ਼ਵ ਨੂੰ ਆਪਣਾ ਘਰ ਸਮਝਦੇ ਹੈ ਔਰ ਵਿਸ਼ਵ ਦੇ ਵਾਸਤੇ ਹੀ ਉਹ ਆਏ ਹੁੰਦੇ ਹੈ। ਮਹਾਤਮਾ ਦੇ ਸਤਸੰਗ ਦੇ ਅੰਦਰ ਕਦੇ ਕਿਸੇ ਦੀ ਨਿੰਦਿਆ ਜਾਂ ਚੁਗਲੀ ਨਹੀਂ ਹੁੰਦੀ ਗੀ, ਬਲਕਿ ਇਤਨਾ ਫਰਕ ਜ਼ਰੂਰ ਹੁੰਦਾ ਹੈ ਕਿ ਉੱਥੇ ਰੀਤੀ ਰਿਵਾਜ ਕੋਈ ਨਹੀਂ ਹੁੰਦਾ ਗਾ, ਪ੍ਰੈਕਟੀਕਲ ਮਹਾਤਮਾ ਕਰਾਉਂਦੇ ਹੈ। ਸੋ ਇਸ ਵਾਸਤੇ ਸਾਡਾ ਵੀ ਫਰਜ਼ ਬਣਦਾ ਹੈ ਕਿ ਅਸੀਂ ਉਹਨਾਂ ਤੋਂ ਇਹ ਮਸਲਾ ਹੱਲ ਕਰੀਏ। ਦੁਨੀਆਂ ਦੇ ਅੰਦਰ ਅਸੀਂ ਪੈਰ ਪੈਰ ਤੇ ਆਪਣੇ ਉਸਤਾਦ ਦੀ ਜ਼ਰੂਰਤ ਮਹਿਸੂਸ ਕਰਦੇ ਹਾਂ, ਗੁਰੂ ਦੀ ਮਹਿਸੂਸ ਕਰਦੇ ਹੈ। ਤੁਸੀਂ ਦੇਖ ਲਓ ਅਗਰ ਸਾਨੂੰ ਗੁਰੂ ਨਾ ਮਿਲਣ ਤਾਂ ਅਸੀਂ ਕਿਸ ਤਰ੍ਹਾਂ ਸੋਝੀ ਸੰਸਾਰ ਦੀ ਪਾ ਸਕਦੇ ਹੈ। ਜਦ ਅਸੀਂ ਪੈਦਾ ਹੁੰਦੇ ਹਾਂ ਸਭ ਤੋਂ ਪਹਿਲਾਂ ਸਾਡੇ ਮਾਤਾ ਪਿਤਾ ਗੁਰੂ ਦਾ ਕੰਮ ਕਰਦੇ ਹੈ। ਅਗਰ ਮਾਤਾ ਪਿਤਾ ਸਾਨੂੰ ਇਹ ਨਾ ਦੱਸਣ
ਕਿ ਇਹ ਤੇਰਾ ਬਾਪ ਹੈ, ਇਹ ਤੇਰੀ ਮਾਂ ਹੈ, ਇਹ ਤੇਰੇ ਭੈਣ ਭਰਾ ਹੈ, ਇਹ ਤੇਰੇ ਰਿਸ਼ਤੇ ਹੈ, ਤੂੰ ਇਹ ਸਮਾਜ ਵਿਚ ਪੈਦਾ ਹੋਇਆ ਹੈ। ਤੁਸੀਂ ਸੋਚ ਸਕਦੇ ਹੋ ਕਿ ਬੱਚੇ ਨੂੰ ਕੀ ਪਤਾ ਹੈ ਕਿ ਮੈਂ ਕੌਣ ਹੈ। ਮਾਤਾ ਪਿਤਾ ਦੇ ਕਹਿਣ ਦੇ ਮੁਤਾਬਕ ਹੀ ਉਹ ਜਿਹੜਾ ਬੱਚਾ ਹੈ ਉਹ ਸਾਰਾ ਨੌਲੇਜ ਪੈਦਾ ਕਰ ਲੈਂਦਾ ਹੈ। ਉਸ ਤੋਂ ਬਾਅਦ ਜਦ ਅਸੀਂ ਸਕੂਲ ਕਾਲਜ ਦੇ ਵਿੱਚ ਜਾਂਦੇ ਹਾਂ, ਅੱਗੇ ਸਾਡੇ ਟੀਚਰ ਗੁਰੂ ਦਾ ਕੰਮ ਕਰਦੇ ਹੈ, ਉਹ ਸਾਨੂੰ ਦੱਸਦੇ ਹੈ ਕਿ ਪੜ੍ਹਾਈ ਦੇ ਕੀ ਫਾਇਦੇ ਹਨ, ਕਿਉਂ ਸਕੂਲ ਅੰਦਰ ਜਾਣਾ ਹੈ, ਇਸ ਦੇ ਨਾਲ ਕਿਸ ਤਰ੍ਹਾਂ ਤੁਹਾਡਾ ਭਵਿੱਖ ਬਣਦਾ ਹੈ। ਔਰ ਸਕੂਲ ਦੇ ਅੰਦਰ ਕਾਲਜ ਨੂੰ ਵੀ ਅਸੀਂ ਅਟੈਂਡ ਕਰਕੇ ਆਖਿਰ ਫਿਰ ਜਿਸ ਲਾਈਨ ਦੇ ਵਿੱਚ ਅਸੀਂ ਕਾਮਯਾਬ ਹੋਣਾ ਹੁੰਦਾ ਹੈ, ਡਾਕਟਰੀ ਹੈ ਜਾਂ ਕੋਈ ਇੰਜੀਨੀਅਰ ਵਗੈਰਾ ਹੈ, ਫਿਰ ਸਾਨੂੰ ਉਹਨਾਂ ਦੀ ਸਿਫਤ ਕਰਨੀ ਪੈਂਦੀ ਹੈ। ਲੇਕਿਨ ਜਦ ਅਸੀਂ ਇਹ ਸੰਸਾਰ ਦਾ ਮਸਲਾ ਖੁਦ ਨਹੀਂ ਪੈਦਾ ਹੱਲ ਕਰ ਸਕਦੇ ਗੇ, ਰੂਹਾਨੀਅਤ ਦਾ ਮਸਲਾ ਜਿਹਦੇ ਉੱਤੇ ਅਸੀਂ ਚੱਲਣ ਵਾਸਤੇ ਬਿਲਕੁਲ ਹੀ ਅੰਧੇ ਔਰ ਅਣਜਾਣ ਹਾਂ, 5 ਸਾਲ ਦੇ ਬੱਚੇ ਜਿੰਨੀ ਵੀ ਸਾਨੂੰ ਅਕਲ ਨਹੀਂ ਗਈ, ਉਹ ਮਸਲਾ ਅਸੀਂ ਕਿਸ ਤਰ੍ਹਾਂ ਹੱਲ ਕਰ ਸਕਦੇ ਹਾਂ। ਲੇਕਿਨ ਇਸ ਘੁੰਡੀ ਤੇ ਆ ਕੇ ਹਰ ਇਨਸਾਨ ਹਰ ਸਮਾਜ ਇਹ ਕੋਸ਼ਿਸ਼ ਕਰਦਾ ਹੈ ਕਿ ਮੈਨੂੰ ਤਾਂ ਗੁਰੂ ਦੀ ਲੋੜ ਨਹੀਂ, ਮੈਂ ਉਸਤਾਦ ਤੋਂ ਕੀ ਲੈਣਾ ਹੈ। ਲੇਕਿਨ ਮਹਾਤਮਾ ਕਹਿੰਦੇ ਆ ਕੌਮਾਂ ਦੀਆਂ ਕੌਮਾਂ ਹੀ ਇਸ ਤਰ੍ਹਾਂ ਜਾ ਕੇ ਖਤਮ ਹੋ ਜਾਂਦੀਆਂ ਹੈ ਜਿੰਨਾ ਚਿਕਰ ਉਹ ਕਿਸੇ ਪਰਮਾਤਮਾ ਦੇ ਪਿਆਰੇ ਕੋਲੇ ਨਹੀਂ ਜਾਂਦੇ ਗੇ। ਮੈਂ ਤਾਂ ਇਹ ਕਹੂੰਗਾ ਕਿ ਜਿਹੜੇ ਇਹ ਕਹਿੰਦੇ ਆ ਕਿਸੇ ਗੁਰੂ ਪੀਰ ਦੀ ਲੋੜ ਨਹੀਂ ਗੀ, ਉਹ ਇਹ ਵੀ ਕਹਿੰਦੇ ਸੁਣਦੇ ਆ ਕਿ ਕੋਈ ਪਰਮਾਤਮਾ ਨਹੀਂ ਗਾ, ਪਰਮਾਤਮਾ ਦੇ ਮਿਲ ਹੀ ਨਹੀਂ ਸਕਦਾ ਗਾ। ਸੋ ਮਹਾਤਮਾ ਸਾਨੂੰ ਪਿਆਰ ਨਾਲ ਕਹਿੰਦੇ ਆ, ਇੱਥੇ ਆ ਕੇ ਅਸੀਂ ਸਾਰੇ ਭੁੱਲ ਜਾਂਦੇ ਆ। ਮਹਾਤਮਾ ਜਦ ਸਾਡੀ ਦੇਹ ਨੂੰ ਸੱਚਾ ਮੰਦਰ ਕਹਿੰਦੇ ਆ ਕਿ ਉਹ ਪਰਮਾਤਮਾ ਇਸ ਮੰਦਰ ਵਿੱਚ ਰਹਿੰਦਾ ਹੈ, ਤੁਸੀਂ ਉਹਨਾਂ ਦੇ ਕਹੇ ਮੁਤਾਬਕ ਇਸ ਮੰਦਰ ਦੇ ਅੰਦਰ ਦਾਖਲ ਤਾਂ ਹੋ ਕੇ ਦੇਖੋ ਕਿ ਤੁਹਾਡਾ ਉਹ ਪਿਆਰਾ ਪਰਮਾਤਮਾ ਮੰਦਰ ਵਿੱਚ ਹੈ ਜਾਂ ਨਹੀਂ ਹੈ। ਇਸ ਵਾਸਤੇ ਮਹਾਤਮਾ ਸਾਨੂੰ ਦੱਸਦੇ ਆ ਕਿ ਮੰਦਰ ਦੇ ਅੰਦਰ ਅਸੀਂ ਕਿਸ ਤਰ੍ਹਾਂ ਦਾਖਲ ਹੁੰਦਾ, ਕਿਉਂ ਨਹੀਂ ਉਹ ਪਰਮਾਤਮਾ ਸਾਨੂੰ ਮਿਲਦਾ ਗਾ, ਕਿਉਂਕਿ ਜਿਹੜਾ ਅਸੀਂ ਹੱਥਾਂ ਪੈਰਾਂ ਨਾਲ ਮੰਦਰ ਬਣਾਏ ਆ ਉਹਨਾਂ ਦੇ ਅੰਦਰ ਅਸੀਂ ਧੂਪ ਦਿਖਾਉਂਦੇ ਆ, ਕਦੇ ਜੁੱਤੀ ਲੈ ਕੇ ਨਹੀਂ ਵੜਦੇ ਗੇ ਗੁਰਦੁਆਰਿਆਂ ਦੇ ਅੰਦਰ। ਅਸੀਂ ਸੋਚਦੇ ਹਾਂ ਕਿ ਸਾਡਾ ਇਹ ਗੁਰਦੁਆਰਾ ਹੈ ਜਾਂ ਸਾਡਾ ਇਹ ਮੰਦਰ ਹੈ ਜਾਂ ਸਾਡਾ ਇਹ ਚਰਚ ਹੈ, ਕਿੰਨੀ ਅਸੀਂ ਉਸ ਦੀ ਪਵਿੱਤਰਤਾ ਰੱਖਦੇ ਹਾਂ। ਲੇਕਿਨ ਜਿਹੜਾ ਹਰ ਮੰਦਰ ਗੁਰਦੁਆਰਾ ਉਸ ਪਰਮਾਤਮਾ ਨੇ ਬਣਾਇਆ ਹੈ ਜਿਹਦੇ ਅੰਦਰ ਉਹ ਵਾਹਿਗੁਰੂ ਅਕਾਲ ਪੁਰਖ ਖੁਦ ਬੈਠਾ ਹੈ, ਉਹਦੇ ਅੰਦਰ ਕਦੇ ਅਸੀਂ ਮੀਟ ਪਾਉਂਦੇ ਹਾਂ, ਕਦੇ ਸ਼ਰਾਬ ਪਾਉਂਦੇ ਹਾਂ, ਕਦੇ ਉਹਦੇ ਅੰਦਰ ਹੋਰ ਕਈ ਪ੍ਰਕਾਰ ਦੇ ਅਯੋਗ ਵਸਤੂਆਂ ਪਾਉਂਦੇ ਹੈ ਔਰ ਭੈੜੇ ਖੋਟੇ ਕਰਮ ਕਰਦੇ ਹੈ। ਖੁਦ ਸੋਚ ਕੇ ਦੇਖ ਲੋ ਪਰਮਾਤਮਾ ਕਿਸ ਤਰ੍ਹਾਂ ਸਾਡੇ ਮਾਸਾਹਾਰੀਆਂ ਦੇ ਅੰਦਰ ਪ੍ਰਗਟ ਹੋ ਸਕਦਾ ਹੈ, ਕਿਸ ਤਰ੍ਹਾਂ ਉਹ ਮਿਲ ਸਕਦਾ ਹੈ। ਗੰਦੀ ਜਗ੍ਹਾ ਆਪਾਂ ਖੁਦ ਬੈਠਣ ਵਾਸਤੇ ਤਿਆਰ ਨਹੀਂ ਗੇ, ਕੁੱਤਾ ਵੀ ਪੂਛਣ ਨਾਲ ਜਗ੍ਹਾ ਨੂੰ ਸਾਫ਼ ਕਰਦਾ ਹੈ। ਔਰ ਉਹ ਪਰਮਾਤਮਾ ਵਾਸਤੇ ਕਦੇ ਅਸੀਂ ਸੋਚਿਆ ਹੈ ਕਿ ਅਸੀਂ ਜਗ੍ਹਾ ਦੀ ਸਫਾਈ ਕਰੀਏ, ਉਹ ਪਰਮਾਤਮਾ ਸਾਡੇ ਅੰਦਰ ਹੈ। ਕਦੇ ਪਰਮਾਤਮਾ ਦਾ ਤਾਂ ਅਸੀਂ ਡਰ 5 ਸਾਲ ਦੇ ਬੱਚੇ ਜਿੰਨਾ ਵੀ ਨਹੀਂ ਮਹਿਸੂਸ ਕਰਦੇ ਗੇ। ਅਗਰ ਸਾਡੇ ਮੰਦਿਰ ਮਸਜਿਦ ਗੁਰਦੁਆਰੇ ਦੀ ਕਿਸੇ ਦੀਵਾਰ ਦੇ ਅੰਦਰ ਕ੍ਰੈਕ ਵੀ ਆ ਜਾਵੇ, ਕੋਈ ਥੋੜੀ ਬਹੁਤੀ ਤਰੇੜ ਆ ਜਾਵੇ, ਲੇਕਿਨ ਜਿਹੜੇ ਪਰਮਾਤਮਾ ਦੇ ਬਣਾਏ ਸਾਜੇ ਹੋਏ ਹਰਿਮੰਦਰ ਹੈ ਉਹਨਾਂ ਨੂੰ ਅਸੀਂ ਲੱਖਾਂ ਦੀ ਤਾਦਾਦ ਦੇ ਅੰਦਰ, ਹਜ਼ਾਰਾਂ ਦੀ ਤਾਦਾਦ ਦੇ ਅੰਦਰ ਕਤਲ ਕਰ ਦਿੰਦੇ ਹੈ, ਫਿਰ ਆਪਦੇ ਆਪ ਨੂੰ ਅਸੀਂ ਸ਼ਹੀਦ ਕਹਾਉਂਦੇ ਹਾਂ, ਕੌਮ ਦੇ ਰਖਵਾਲੇ ਕਹਾਉਂਦੇ ਹੈ। ਤੁਸੀਂ ਸੋਚ ਕੇ ਦੇਖ ਲਓ ਇਨਸਾਨ ਇੱਟਾਂ ਪੱਥਰਾਂ ਦੇ ਨਾਲ ਤਾਂ ਪਿਆਰ ਕਰਦਾ ਹੈ, ਪਰਮਾਤਮਾ ਦੇ ਸਾਜੇ ਹੋਏ ਹਰਿਮੰਦਰਾਂ ਦੇ ਨਾਲ ਨਫ਼ਰਤ ਕਰਦਾ ਹੈ। ਹੁਣ ਕੀ ਅਸੀਂ ਉਸ ਪਰਮਾਤਮਾ ਦੇ ਮਿਲਣ ਦੇ ਹੱਕਦਾਰ ਹੋ ਸਕਦੇ ਹਾਂ? ਕੀ ਉਹ ਪਰਮਾਤਮਾ ਸਾਨੂੰ ਇਸ ਤਰ੍ਹਾਂ ਦੇ ਅਯੋਗ ਕਰਮ ਕਰਨ ਵਾਲਿਆਂ ਨੂੰ ਕਦੇ ਮਿਲ ਸਕਦਾ ਹੈ? ਬਾਬਾ ਫਰੀਦ ਸਾਹਿਬ ਕਹਿੰਦੇ ਆ, ਜੇ ਤੋ ਪਰੀਆਂ ਦੀ ਸਿੱਖ ਵਿਆਹ ਨਾ ਢਾਈ ਕਹੀਦਾ। ਅਗਰ ਮਾਲਕ ਦੇ ਮਿਲਣ ਦਾ ਤੈਨੂੰ ਸ਼ੌਕ ਹੈ, ਦੇਹ ਹੈ, ਉਹਨੂੰ ਮਿਲਣਾ ਚਾਹੁੰਦਾ ਹੈ, ਤਾਂ ਕਿਸੇ ਦਾ ਦਿਲ ਨਾ ਦਿਖਾ। ਮਹਾਤਮਾ ਕਹਿੰਦੇ ਆ ਕਿ ਕਿਸੇ ਦਾ ਦਿਲ ਦਿਖਾਉਣ ਤੋਂ ਵੱਧ ਗੁਨਾਹ ਹੀ ਕੋਈ ਨੀ ਹੋ ਸਕਦਾ ਗਾ। ਸੋ ਇਸ ਵਾਸਤੇ ਮਹਾਤਮਾ ਤਾਂ ਸਾਨੂੰ ਸਾਡੇ ਜ਼ਿੰਦਗੀ ਦਾ ਮਸਲਾ ਹੱਲ ਕਰਾਉਣ ਵਾਸਤੇ ਆਉਂਦੇ ਹੈ, ਔਰ ਬਾਹਰੋਂ ਕਿਸੇ ਕੌਮ ਮਜ਼ਹਬ ਦੇ ਨਾਲ ਨਫ਼ਰਤ ਸਿਖਾਉਣ ਵਾਸਤੇ ਨਹੀਂ ਆਉਂਦੇ ਗੇ। ਸੋ ਸਾਨੂੰ ਵੀ ਚਾਹੀਦਾ ਹੈ ਕਿ ਜਦ ਜ਼ਿੰਦਗੀ ਦੇ ਅੰਦਰ ਕੋਈ ਐਸੇ ਮਾਲਕ ਦੇ ਪਿਆਰੇ ਮਿਲ ਜਾਣ, ਉਹਨਾਂ ਤੋਂ ਫਾਇਦਾ ਉਠਾਈਏ ਔਰ ਆਪਣੇ ਜੀਵਨ ਨੂੰ ਸੁਖ ਬਣਾਈਏ।